ਸਰਗੋਧੇ ਦੇ ਵਿੱਚ ਮਾਸ਼ਾਅੱਲਾ ਬੜੀ ਵੱਡੀ ਪੋਸਟ 'ਤੇ ਵੀ ਹੋ ਅਤੇ ਟ੍ਰੀ ਫੋਰ ਆਲ ਇਹ ਜਿਹੜਾ ਫੋਰਮ ਹੈ ਇਹਦੇ ਤਹਿਤ ਤੁਸੀਂ ਹੋਰ ਕਿਤਨੇ ਕੁ ਦਰੱਖਤ ਲਾਉਣ ਦਾ ਮਨਸੂਬਾ ਹੈ ਤੁਹਾਡਾ? ਅਸੀਂ ਇਨਸ਼ਾਅੱਲਾ ਕਿਉਂਕਿ ਸਾਡਾ ਫਰੂਟ ਪਲਾਂਟ ਤਾਂ ਹੈ ਜੀ, ਕਿਉਂਕਿ ਫਰੂਟ ਪਲਾਂਟ ਹਰ ਜਗ੍ਹਾ 'ਤੇ ਨਹੀਂ ਲੱਗ ਸਕਦਾ ਜੀ, ਇਹ ਬੜਾ ਕੇਅਰ ਦੇ ਮਾਹੌਲ ਦੇ ਵਿੱਚ ਲੱਗਦਾ ਅਤੇ ਸਾਡਾ ਇਸ ਸਾਲ ਇਨਸ਼ਾਅੱਲਾ 1000 ਪੌਦਾ ਜਿਹੜਾ ਨਾ ਜੀ ਫਰੂਟ ਪਲਾਂਟ ਉਹ ਲਾਉਣ ਦਾ ਪਲਾਨ। ਅਤੇ ਜਿਹੜਾ ਗ੍ਰੀਨ ਪਾਕਿਸਤਾਨ ਗੌਰਮੈਂਟ ਦਾ ਮਨਸੂਬਾ ਇਹ ਉਹਦਾ ਹਿੱਸਾ? ਉਹਦਾ ਹਿੱਸਾ ਬਿਲਕੁਲ। ਅਤੇ ਤੁਸੀਂ ਇੱਥੇ ਕੀ ਪੈਗਾਮ ਦਿਓਗੇ ਕਿ ਦਰੱਖਤ ਲਾਉਣੇ ਨੇ, ਕਿਆ ਫਲਾਂ ਵਾਲੇ ਦਰੱਖਤ ਲਗਾਉਣੇ ਜ਼ਰੂਰੀ ਨੇ? ਪਹਿਲੀ ਬਾਤ ਤਾਂ ਇਹ ਹੈ ਕਿ ਦਰੱਖਤ ਲਗਾਉਣੇ ਚਾਹੀਦੇ, ਔਰ ਅਗਰ ਫਲ ਕਾ ਦਰੱਖਤ ਲੱਗ ਜਾਏ ਤਾਂ ਵੋ ਸੋਨੇ ਪੇ ਸੁਹਾਗਾ ਹੈ, ਸਾਇਆ ਦੇਗਾ, ਫਲ ਦੇਗਾ, ਖੁਰਾਕ ਦੇਗਾ। ਯਾਨੀ ਆਪਕੇ ਕਹਿਣੇ ਕਾ ਮਤਲਬ ਇਹ ਹੈ ਕਿ ਆਮੋ ਕੇ ਆਮ, ਗੁਠਲੀਓ ਕੇ ਦਾਮ। ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ।